ਹੁਣ ਮਤਲਬ ਤਾਂ ਹੁੰਦਾ ਆਹ ਰੋਡ ਆ, ਕੋਈ ਚੀਜ਼ ਨਜ਼ਰ ਨਹੀਂ ਆਉਂਦੀ, ਇੱਥੋਂ ਉਹ ਤੱਕ ਨਜ਼ਰ ਆਉਂਦਾ, ਬਾਕੀ ਇਧਰੋਂ ਕੁਝ ਵੀ ਨਹੀਂ, ਇਧਰੋਂ ਕੁਝ ਵੀ ਨਹੀਂ, ਇਧਰੋਂ ਕੁਝ ਵੀ ਨਹੀਂ, ਮਤਲਬ ਕਿ ਫੁੱਲ ਤੋਂ ਉਹ ਰਿਕਸ਼ਾ ਆ ਰਿਹਾ ਸਾਹਮਣੇ, ਨਾਲੇ ਸ਼ਾਦਰ ਮੈਨੂੰ ਕੋਈ ਨਹੀਂ ਆ ਰਿਹਾ, ਬਟ ਆ ਰਿਹਾ, ਮਤਲਬ ਕਿ ਉਹ ਬੰਦਾ ਜਾ ਰਿਹਾ ਸਾਹਮਣੇ, ਕੋਈ ਨਜ਼ਰ ਨਹੀਂ ਆ ਰਿਹਾ, ਨਾਲ ਨਾਲ ਚੰਗੀ ਮੰਡ ਕੇ ਧੁੰਦ ਹੈ, ਸਕੂਨ ਦੀ ਧੁੰਦ ਹੈ। ਅੱਜ ਤੁਹਾਨੂੰ ਵਿਖਾਉਂਦੇ ਹਾਂ ਕੀ ਹੁੰਦਾ ਉਹ, ਐਵੇਂ ਧੁੰਦ ਹੈ। ਹਾਂ ਹਾਂ ਹਾਂ, ਸ਼੍ਰੀ ਨਜ਼ਰ ਵੀ ਨਹੀਂ ਆਉਂਦੇ ਸਾਹਮਣੇ, ਸ਼੍ਰੀ ਨਜ਼ਰ ਰੂਹ ਤਾਂ ਧੁੰਦ ਨਜ਼ਰ ਵੀ ਕੋਈ ਚੀਜ਼ ਨਹੀਂ ਆਈ, ਸੁਬਹ ਸੁਬਹ ਸਾਡੇ ਹਾਲ ਦੇਖੋ। ਮੈਂ ਇੱਧਰ ਮਿਸਤਰੀ ਘਰ ਆਇਆ ਵਾਂ ਕਾਂਡੀ ਲੈਣ ਵਾਸਤੇ, ਕਾਂਡੀ ਲੈ ਕੇ ਘਰ ਜਾਣਾ, ਉਹ ਪੈ ਪਾ ਰਿਹਾ ਪਾਣੀ ਦਾ, ਉਹ ਪੈ ਪਾਵਾਂਗੇ ਪਾਣੀ ਦਾ ਜਾ ਕੇ, ਅਤੇ ਕਿਉਂਕਿ ਪਤੀ ਪਾਏ ਇਸ ਵੇਲੇ ਪੈਪ ਗਿਆ ਹੋਇਆ, ਅਤੇ ਉਹਨੂੰ ਲੱਗੀਆਂ ਸੁਬਹ ਸੁਬਹ ਆ ਰਿਹਾ ਘਰ, ਕਿਹੜੇ ਕੰਮ ਆਏ ਸੀ ਹੋ ਗਿਆ ਉਹ, ਹੁਣ ਜਾ ਰਹੇ ਹਾਂ ਸੁਬਹ ਸੁਬਹ। ਵੈਸੇ ਸੁਬਹ ਸੁਬਹ ਉੱਠੋ ਤਾਂ ਸਰਦੀ ਲੱਗਦੀ ਹੈ, ਜਬ ਨਾ ਕਿ ਥੋੜ੍ਹਾ ਸਾ ਕੰਮ ਕਰ ਲਓ ਨਾ, ਉਸਕੇ ਬਾਅਦ ਜੋ ਸਰਦੀ ਵਗੈਰਾ ਹੋਤੀ ਹੈ ਨਾ ਉਹ ਖਤਮ ਹੋ ਜਾਤੀ ਹੈ। ਅਬ ਜੈਸਾ ਕਿ ਮੈਂ ਸੁਬਹ ਸੁਬਹ ਉੱਠਾ ਔਰ ਉੱਠ ਕੇ ਥੋੜ੍ਹਾ ਸਾ ਮੈਨੇ ਕੰਮ ਕੀਆ, ਜੋ ਸਰਦੀ ਹੈ ਉਹ ਖਤਮ ਹੋ ਗਈ। ਅਬ ਦੇਖੋ ਯਾਰ ਰੋਡ ਬਿਲਕੁਲ ਨਾ ਨਜ਼ਰ ਕੋਈ ਚੀਜ਼ ਨਹੀਂ ਆ ਰਹੀ, ਮਤਲਬ ਕਿ ਕੋਈ 20 ਫੁੱਟ ਕੇ ਬਾਅਦ ਕੁਛ ਵੀ ਨਜ਼ਰ ਨਹੀਂ ਆਤਾ, ਮਤਲਬ ਕਿ ਇੱਧਰ ਵੀ ਖੜਨਾ ਆਹੋ ਹੈ, ਕਿਉਂਕਿ ਇਹ ਨਾ ਹੋਵੇ ਇੱਥੋਂ ਖੜਾ ਹੋਵਾਂ ਅਤੇ ਇੱਧਰੋਂ ਆਵੇ ਕੋਈ ਦੜਾਲ ਉਹ ਨਾ ਲੈ ਕੇ ਜਾਵੇ ਮੈਨੂੰ, ਇੰਨਾ ਬਿਹਤਰ ਹੈ ਆਹੋ ਸਾਈਡ 'ਤੇ ਹੋ ਜਾਓ। ਔਰ ਕਿਹੜੀ ਅਸਾਂ ਸੁਬਹ ਸੁਬਹ ਕਾਰਵਾਈ ਪਈ ਸੀ, ਉਹ ਭਾਈ ਲਗਾ ਹੋਇਆ ਅਤੇ ਗਾਡੀ 'ਚ ਲੱਭੀ ਕੋਈ ਨਹੀਂ। ਔਰ ਅਸੀਂ ਹੁਣ ਇਸ ਟਾਈਮ ਜਾ ਰਹੇ ਹਾਂ ਦੁੱਧ ਲੈਣ, ਸੁਬਹ ਸੁਬਹ ਟਾਈਮ ਹੈ, ਉਹ ਠੰਡ ਫੁੱਲ ਹੈ, ਡੋਲ ਸਾਡੇ ਹੱਥ ਵਿੱਚ ਆ, ਤਕਰੀਬਨ 2 ਕਿਲੋਮੀਟਰ ਬਣ ਜਾਂਦਾ ਦੁੱਧ ਲੈ ਕੇ, ਪੈਦਲ ਜਾਣਾ ਪੈਦਲ ਆਉਣਾ, ਵਾਕ ਦੀ ਵਾਕ ਦੁੱਧ ਦਾ ਦੁੱਧ, ਠੀਕ ਹੈ ਪਾਉਂਦਾ ਇਸ ਟਾਈਮ ਫੁੱਲ ਹੈ। ਆਹ ਸਾਡਾ ਜਾ ਰਿਹਾ ਅੱਗੇ ਅੱਗੇ ਭਾਈ ਆ, ਮੈਂ ਵੀ ਹੁਣ ਜਾ ਰਿਹਾ ਦੁੱਧ ਲੈਣ, ਇਕੱਠੇ ਜਾ ਰਿਹਾ, ਨਜ਼ਰ ਕੁਝ ਵੀ ਨਹੀਂ ਆ ਰਿਹਾ, ਮਸਲਾ ਕਿ ਫੁੱਲ ਤਾਂ ਹੁੰਦਾ ਇਸ ਟਾਈਮ, ਮੋਟਰਸਾਈਕਲ ਆਇਆ ਆ ਹੁਣ ਨਜ਼ਰ ਆਇਆ, ਮਤਲਬ ਕਿ ਸਕੂਲ ਦਾ ਟਾਈਮ ਆ ਸੁਬਹ ਸੁਬਹ, ਨਜ਼ਰ ਕੁਝ ਵੀ ਨਹੀਂ ਆਉਂਦਾ, ਬਸ ਫੁੱਲ ਤੋਂ ਸਰਦੀ ਕੇ ਦਿਨ ਸਟਾਰਟ, ਦਸੰਬਰ ਦੀ ਅੱਜ 2 ਹੋ ਗਈ ਹੈ, ਧੁੰਦ ਤਾਂ ਹੋਣੀ ਹੋਣੀ ਹੈ, ਫੁੱਲ ਮੋਲ ਅੱਜ ਫੁੱਲ ਧੁੰਦ ਹੈ, ਫੁੱਲ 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 ਪੂਰੇ ਭਾਰ ਨਾਲ ਧੁੰਦ ਹੈ, ਅੱਜ ਕੋਈ ਚੀਜ਼ ਨਜ਼ਰ ਨਹੀਂ ਆਉਂਦੀ, ਮੋਟਰਸਾਈਕਲ ਤੱਕ ਨਜ਼ਰ ਨਹੀਂ ਆਉਂਦਾ, ਸਕੂਲ ਸਾਹਮਣੇ ਹੈਗਾ ਬਟ ਨਜ਼ਰ ਨਹੀਂ ਆਉਂਦਾ, ਬੱਚੇ ਦੀ ਆਵਾਜ਼ ਆ ਰਹੀ ਹੁਣ, ਆਹ ਗੱਡੀ ਆ ਰਹੀ ਹੈ ਬਿਲਕੁਲ ਪਾਸ ਆ ਕੇ ਪਤਾ ਚੱਲਦਾ ਗਾੜੀ ਆ ਰਹੀ। ਔਰ ਇਹ ਮਿਲ ਹੈ ਰਹਿਮਤ ਆਇਲ, ਆਟਾ ਚੱਕੀ ਵੀ ਹੈ, ਮਤਲਬ ਕਿ ਹੁਣ ਆਟਾ ਚੱਕੀ ਤਾਂ ਖਤਮ ਹੋ ਗਈ, ਬਰਾਈਟ ਫਿਊਚਰ ਸਕੂਲ, ਸੁਬਹ ਸੁਬਹ ਸਕੂਲ ਦਾ ਟਾਈਮ, ਕਦੇ ਅਸਾਂ ਵੀ ਜਾਂਦੇ ਹੁੰਦੇ ਸੀ, ਸਾਹਮਣੇ ਮਿਲ ਹੈਗੀ, ਉਸ ਤੋਂ ਬਾਅਦ ਬੱਚੇ ਪੂਰੇ ਭਾਰ ਨਾਲ ਟਾਫੀਆਂ ਮੱਛੀਆਂ ਲੈ ਰਹੇ ਨੇ, ਰਕਸ਼ਾ ਫੁੱਲ ਤੋਂ ਆ ਸ਼੍ਰੀ ਕਹਿੰਦੇ ਨੇ ਇਹਨੂੰ ਪੰਜਾਬੀ ਵਿੱਚ, ਇੰਗਲਿਸ਼ ਪਤਾ ਨਹੀਂ ਕੀ ਕਹਿੰਦੇ ਨੇ, ਫੁੱਲ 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 ਸਰਦੀ, ਆ ਕਣਕ ਬੀਜੀ ਹੋਈ ਸਾਹਮਣੇ ਅਤੇ ਸ਼੍ਰੀ ਆਉਂਦਾ ਹਾਲ, ਸੁਬਹ ਸੁਬਹ ਮਾਰਨੇ ਅਤੇ ਫਿਰਨ ਦਾ ਆਪਣਾ ਹੀ ਸਵਾਦ ਹੈ ਸਰਦੀ ਵਿੱਚ, ਸ਼ੂਜ਼ ਪਾਇਆ ਨੇ ਭਾਈ, ਕਿੱਕਰ ਦਾ ਬੂਟਾ ਪਾਣੀ ਥੱਲੇ, ਰੇਲ ਪੈ ਰਹੀ ਸਮਝੋ ਪਰ ਡਿਗਰੀ ਥੱਲੇ ਇਸ ਟਾਈਮ, ਓ
ये बंदा भागते हुए वाह करते हुए जा रहा है, मोटरसाइकिल भी चला रहे हैं सर, गप्पे भी लगा रहे हैं। वाह यहाँ सुकून है, ना शोर ना शराबा, मैं मज़े के साथ रहा हूँ। बड़े शहरों में तो कान पक जाते हैं टी टी सुन के, कल हम कहते कोर्ट को जहील हो गया है। हूँ व्यू चेक करो, फुल व्यू सुनता फुल। असा हूँ इंटर हो गए हैं दूसरे पिंड, कितने दुद्ध लैन आए हैं, मतलब क्या साढ़े कड़ा शहर अगर पिछले मोड़ उस तू एक डेढ़ दो किलोमीटर आओ जाके पिंड दूसरा आता संताली चक, तो उतों सू दुद्ध लवेंगे, दुद्ध लैके वापस फिर दूसरी जगह पर जाना दुद्ध लैन वास्ते, फिर उधर जावे, मतलब कि अभी दुद्ध ही लैना है। पानी की हवा की टैंकी स्टार्ट की जाते हैं हवा भरन वास्ते, बच्चे बेचारे सुबह सुबह जा रहे मोटरसाइकिल आते बेचारे सूंगड़े हुए ने पिछु, की करे बंदा हर अच्छा जा रहा बेचारा सूंगड़े हुए ने सारे न्याण, इन कहने ट्रक ट्राले वे अन्य वही चला रहे अन्य अन्य सुबह सुबह रश रोड पे फुल रश। ये रोड जो है ना ये मुल्तान भी जाता है और कोर्ट भी जाता है और देहरादून बना भी जाता है, मतलब काफ़ी सिटी को लगता है ये रोड। अभी ये नया बना है, पहले सैलाब की वजह से ना ये ख़त्म हो गया था रोड, तो अभी नया बना है। तो ये मुल्तान इधर से पासपोर्ट जाता है तकरीबन 60 किलोमीटर, तो और कोटा तो जो 20 किलोमीटर है इधर से पड़ जाता है, आगे फाट देहरादून बना तोसा है तोसा है, सब इस रोड पर जा सकते हैं, मतलब अच्छा रोड है तो लोग जाते भी हैं, हम खुद इस रोड से जाते हैं। और ये हमारी मंजिल आ गई है और यहाँ से दूध लेना हमने, तो अब देखते हैं कौन आता है कौन बच्चा आता है, उसको डोल देते हैं यहाँ से दूध, अभी दोबारा खटाएंगे यहाँ से। और ये चाचा है इसको डोल देंगे हम, हेलो चाचा जी, चाचा ने अपना समान रखे हुआ पेंचर पुचरा वाला पेंचर लाता चाचा बेचारा, दातरियाँ छोरियाँ दंदे तेज करता इतने नाले नाले बाल डंगर रखे हुआ ना पट्ठे पाँगा डबल मजा। और ये मीटर हैं पाकिस्तान के ऐसे लगे होते हैं, बिजली गई शायद वे टाकियाँ ले बैठी हुई हैं, काम रीजनल किया हुआ है। सुबह सुबह धोती नहीं लगी मौज, और ये पानी पूरा धुंध का है, ऐसे लग रहा जैसे बारिश हो गई। और दूध हमारा आ गया, क्योंकि छोटी बच्ची को पकड़ाने आई थी, हमने वीडियो नहीं बनाई इसकी, तो अब वापस घर की तरफ, तकरीबन दो किलोमीटर सफ़र बन जाता है, तय और दो किलो जाते हैं, चार किलोमीटर हम पैदल सफ़र करते हैं। और एक छोटा सा बच्चा स्कूल जा रहा है, हाँ सर्दी लगती है सर्दी लगती है, खेल के रक्षा जाना बड़ा औखा, अगर कोई तेल तूल ख़त्म हो जाए तो अच्छा। जा रहे हैं वापस वापस, न्याने बेचारे सुंगड़े हुए ना मोटरसाइकिल, सफ़ेद ये जा रहा है खेत में पानी, जिन्होंने पंजाबी खाला बोल देने पानी वाला, नहर का पानी जा रहा है। हाँ जी क्या हाल है आज का लोग सुबह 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 भाई चास निकल के कर दे काम सुबह सुबह, और
ਤੁਹਾਨੂੰ ਖਾਣੇ ਆ ਤੁਹਾਨੂੰ ਕਿਵੇਂ ਪਈ ਹੈ, ਕਿੱਦਾਂ ਪਈ ਹੈ, ਕਿਉਂ ਪਈ ਹੈ, ਕਿੰਨੀ ਕੁ ਪਈ।